लाइव सच टीवी तो बख्शीश आज़ाद दे नाल इस वक्त BKU एकता उगराहां दी जिहड़ी एक वड्डी टीम शामिल है। उन्हां तो असीं जत्थेबंदी दे हर जिहड़ा अंदरूनी डिसिपलिन है उहदी जानकारी लै रहे हैं। एक गल जरूरी कहना चाहांगे कि ये जिहड़ी तुहाडे नाल असीं जानकारी साझी करन लगे हां, इहनूं हर व्यक्ति तक पहुँचाओ। ये बहुत खास किस्म की जत्थेबंदक जानकारी है। लाइव सच टीवी का जिहड़ा फेसबुक पेज है उसनूं लाइक करो, यूट्यूब के उपर लाइव सच टीवी नूं तुसीं अपने कोल सबसक्राइब करो। ये एक लोक संघर्षां नूं अगे लैके जाण लई असीं ये मीडिया बनाया। साडे तुहानूं पता है कि साडे 3 चैनल अकाउंट ने जिहड़े ओह पहला फेसबुक ने इसलिए बंद कर दिते क्योंकि असीं विचारधारक रिपोर्टिंग करते हैं जिहड़ी इत्थों की हुकूमत नूं मंजूर नहीं है। सो असीं अपनी गल वल आउंदे हां। साडे नाल BKU एकता दे 2 सूबा आगू मौजूद ने। भैन जी की नाम है तुहाडा, की अहुदा तुहाडा? मेरा नाम हरिंदर बिंदु, मैं भारतीय किसान यूनियन एकता ग्राहां दी सूबा आगू। प्रधान जी तुहाडा की नाम है ते अहुदा की है जथेबंदी च? मैं झंडा सिंह जेटू के भारतीय किसान यूनियन एकता ग्राहां दा सूबे दा सीनियर मीत प्रधान हां। देखो जी 2 सीनियर आगू मौजूद ने। देखो जी ਅਸੀਂ ਲੋਕਾਂ ਦੇ ਵਿੱਚ ਤੁਰਦੇ ਆਂ, ਫਿਰਦੇ ਆਂ, ਦੂਜੀਆਂ ਜਥੇਬੰਦੀਆਂ ਨਾਲ ਵਿਚਰਦੇ ਆਂ, ਕੁਝ ਸਵਾਲ ਉੱਠਦੇ ਨੇ। ਕਹਿੰਦੇ ਕਿ ਵੇਖੋ ਜੀ ਜਿਹੜੇ BKU एकता ਉਗਰਾਹਾਂ ਜਥੇਬੰਦੀ ਹੈ ਇਹ ਆਪਦੇ ਇਕੱਠ ਤਾਂ ਹੁੰਦਾ 10,000 ਦਾ ਤੇ ਕਹਿ ਦਿੰਦੇ ਨੇ ਜੀ ਸਾਡਾ 50,000 ਬੰਦਾ, ਸਾਡਾ ਲੱਖ ਬੰਦਾ। ਕਹਿੰਦੇ ਵੀ ਇਹਨਾਂ ਕੋਲ ਕੋਈ ਫਿਗਰ ਨਹੀਂ ਹੁੰਦੀ, ਐਵੇਂ ਤੁੱਕੇ ਨਾਲ ਹੀ ਕਹਿ ਦਿੰਦੇ ਨੇ। ਇਹਦੇ ਬਾਰੇ और दूसरे कई होर सवाल ने भी ये इन्ना फंड आउंदा, ਉਹ फंड ਉਹਦਾ ਕਿਵੇਂ ਹਿਸਾਬ ਕਿਤਾਬ ਰੱਖਦੇ ਹੋਣਗੇ। ਇਹ ਹੇਠਲੇ ਤੋਂ ਤਾਂ ਤੱਕ ਜਿਹੜੇ ਆਗੂ ਨੇ ਉਹ ਕਿਤੇ ਨਾ ਕਿਤੇ ਫੰਡ ਚੋਂ ਵੀ ਕੋਈ ਨਾ ਕੋਈ ਚੋਰੀ ਕਰਦੇ ਹੋਣਗੇ ਤੇ ਹੋਰ ਵੀ ਕਾਫੀ ਸਾਰੇ ਸਵਾਲ ਉੱਠਦੇ ਨੇ। ਆਪਾਂ ਇੱਕ ਸਵਾਲ ਦੇ ਉੱਪਰ ਗੱਲ ਕਰਦੇ ਹਾਂ। ਅੱਛਾ, ਪਹਿਲੀ ਤਾਂ ਗੱਲ ਆਪਾਂ ਕਰਦੇ ਹਾਂ ਜੀ ਜਿਹੜਾ ਇਕੱਠ ਆ ਤੁਹਾਡਾ, ਉਹਦਾ ਤੁਸੀਂ ਤੁੱਕੇ ਨਾਲ ਕਹਿੰਦੇ ਹੋ ਵੀ ਅੱਜ 50,000 ਜਾਂ ਲੱਖ ਬੰਦਾ ਲੱਗਦਾ, ਜਾਂ ਉਹਦਾ ਕੋਈ ਤੁਹਾਡੇ ਕੋਲ ਕੋਈ ਮਤਲਬ ਇੱਕ ਪੈਟ ਇੱਕ ਸਹੀ ਫਿਗਰ ਵੀ ਹੁੰਦੀ ਹੈ? ਅਸੀਂ ਪਿਛਲੇ ਕਿੰਨੇ ਸਾਲਾਂ ਤੋਂ ਬਕਾਇਦਾ ਲਿਖਤੀ ਰਿਕਾਰਡ ਰੱਖ ਰਹੇ ਹਾਂ। ਕਿਹੜੇ ਇਕੱਠ ਦੇ ਵਿੱਚ ਕਿੰਨੇ ਬੰਦੇ ਆਏ, ਕਿੰਨੀਆਂ ਔਰਤਾਂ ਆਈਆਂ, ਉਹਦੇ ਚ ਇੱਥੋਂ ਤੱਕ ਵੀ ਹੈ। ਕੁਝ ਜ਼ਿਲ੍ਹਿਆਂ ਦੇ ਤਾਂ ਇਹ ਵੀ ਦੱਸ ਰਹੇ ਵੀ ਕਿੰਨੇ ਮਜ਼ਦੂਰ ਆਏ, ਕਿੰਨੀਆਂ ਮਜ਼ਦੂਰ ਔਰਤਾਂ ਆਈਆਂ, ਇਹ ਬਕਾਇਦਾ ਬਣਾਇਆ ਹੋਇਆ। ਉਸ ਤੋਂ ਬਾਅਦ ਸਾਡਾ ਹੈਗਾ ਕਿੰਨੇ ਪਿੰਡ ਆਏ, ਉਹਨਾਂ ਕੋਲੇ ਕਿੰਨੇ ਝੰਡੇ ਸੀਗੇ। ਉਸ ਤੋਂ ਬਾਅਦ ਜਿਹੜੇ ਸਾਧਨ ਹੈ, ਵੱਡੀਆਂ ਬੱਸਾਂ ਕਿੰਨੀਆਂ ਸੀ, ਮਿੰਨੀਆਂ ਬੱਸਾਂ ਕਿੰਨੀਆਂ ਸੀ, ਕੈਂਟਰ ਕਿੰਨੇ ਸੀਗੇ, ਪੀਕਅੱਪਾਂ ਕਿੰਨੀਆਂ ਸੀ, ਬੰਦ ਗੱਡੀਆਂ ਕਿੰਨੀਆਂ ਸੀਗੀਆਂ, ਟਰਾਲੀਆਂ ਕਿੰਨੀਆਂ ਸੀ, ਮੋਟਰਸਾਈਕਲ ਕਿੰਨੇ ਸੀ, ਇਹ ਕਰਦੇ ਆ। ਉਸ ਤੋਂ ਗਾਹਾਂ ਜਿਹੜੇ ਪਿੰਡ ਆਏ ਕਿੰਨਾ ਦੁੱਧ ਲੈ ਕੇ ਆਏ, ਉਹ ਦੁੱਧ ਦਾ ਵੀ ਬਕਾਇਦਾ ਰਿਕਾਰਡ ਹੈ। ਉਸ ਤੋਂ ਅੱਗੇ ਜੇ ਰਾਤ ਤੱਕ ਦਾ ਕੋਈ ਮਤਲਬ ਧਰਨਾ ਚੱਲਦਾ, ਬਹੁਤ ਦਿਨ ਦੇ ਹੁੰਦੇ ਜੇ ਰਾਤ ਦੇ ਚੱਲਦੇ ਆ, ਰਾਤ ਦੇ ਵਿੱਚ ਕਿੰਨੇ ਮਤਲਬ ਮਰਦ ਰਹੇ, ਕਿੰਨੀਆਂ ਔਰਤਾਂ ਰਹੀਆਂ, ਕਿੰਨੇ ਪਿੰਡ ਸੀ, ਤੇ ਉਹਨਾਂ ਦੇ ਵਿੱਚੋਂ ਅਸੀਂ ਆਪ ਦਾ ਸ਼ਬਦ ਵਰਤਿਆ ਵੀ ਭਾਈ ਸਾਹਿਬ ਕਿੰਨੇ ਸੀ। ਇਹ ਪ੍ਰਚਲਿਤ ਆ ਸਾਡੇ। ਜਦੋਂ ਅਸੀਂ ਪੁੱਛਦੇ ਆ ਕਿਸੇ ਨੂੰ ਵੀ ਤੁਹਾਡੇ ਭਾਈ ਸਾਹਿਬ ਕਿੰਨੇ ਸੀ, ਉਹ ਜਿੰਨੇ ਉਹਨੂੰ ਟੱਕਰ ਦੇ ਕਰਦੇ ਆ ਪਤਾ ਲੱਗਦਾ ਨਾਲ ਦੇ ਨਾਲ ਲਿਖਾਉਂਦੇ ਆ। ਉਹਦਾ ਸਾਡੇ ਕੋਲ ਕੋਈ ਐ ਨਹੀਂ ਹੈਗਾ ਵੀ ਕੋਈ ਤੁੱਕਾ ਲਾਉਣੇ ਆ। ਸਾਡੇ ਕੋਲ ਰਜਿਸਟਰ ਪਿਆ, ਤੁਹਾਨੂੰ ਬਕਾਇਦਾ ਅਸੀਂ ਰਜਿਸਟਰ ਦਿਖਾਉਂਦੇ ਆ। ਅੱਛਾ, ਅਸੀਂ ਜਿਹੜੇ ਮਤਲਬ ਧਰਨੇ ਪਟਿਆਲੇ ਤੇ ਬਾਦਲ ਚ ਲਾਏ, ਅਸੀਂ ਇਹ 22 ਤਰੀਕ ਨੂੰ ਇਹਦੀ ਸਮਾਪਤੀ ਕੀਤੀ ਹੈ। ਅੱਛਾ, ਇਹ ਰਜਿਸਟਰ ਹੈ ਜਿਹਦੇ ਵਿੱਚ ਤੁਸੀਂ ਰਿਕਾਰਡ ਰੱਖਦੇ ਹੋ। अच्छा, एक साफ कर दो, भाई साहब कौन जी? भाई साहब का की मतलब है? ਅਸੀਂ ਜਿਹੜੇ ਬੰਦੇ ਸ਼ਰਾਬ ਪੀਂਦੇ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੁਹਾਡੇ ਕਿੰਨੇ ਨੇ ਸ਼ਰਾਬ ਪੀਤੀ। ਉਹਨੂੰ ਹਿਸਾਬ ਉਹਦਾ ਕੋਡ ਵਰਡ ਰੱਖਿਆ, ਉਹਦਾ ਨਾਂ ਇਹ ਦੇਤਾ ਵੀ ਯਾਰ ਤੁਹਾਡੇ ਭਾਈ ਸਾਹਿਬ ਕਿੰਨੇ ਆ। ਅੱਛਾ, ਭਾਈ ਸਾਹਿਬ ਕਿੰਨੇ ਆ? ਇਹ ਸ਼ਰਾਬ ਪੀਣ ਵਾਲਿਆਂ ਦਾ ਕੋਡ ਵਰਡ ਰੱਖਿਆ BKU एकता ਉਗਰਾਹਾਂ ਨੇ ਕਿ ਭਾਈ ਸਾਹਿਬ ਕਿੰਨੇ ਆ। ਹਾਂਜੀ, ਰਜਿਸਟਰ ਦਾ ਬਕਾਇਦਾ ਉਹ ਦਿਖਾ ਰਿਹਾ ਆ। ਸਾਡੇ ਜਿੰਨੇ ਜ਼ਿਲ੍ਹੇ ਚੱਲਦੇ ਆ ਉਹ ਜ਼ਿਲ੍ਹਿਆਂ ਦੇ ਮੋਹਰੇ ਲਿਖੇ ਹੋਏ ਆ। ਇਹਦੇ ਉੱਤੇ ਸਾਡੇ ਬਕਾਇਦਾ ਉਹ ਖਾਨਾ ਲਿਖ ਕੇ ਲਾਇਆ ਹੋਇਆ। ਦੇਖੋ ਆ ਕੁੱਲ ਗਿਣਤੀ, ਇਹ 'ਚ ਕਿਸਾਨ ਕਿੰਨੇ ਆ, ਔਰਤਾਂ ਕਿੰਨੀਆਂ, ਮਜ਼ਦੂਰ ਕਿੰਨੇ ਆ, ਮਜ਼ਦੂਰ ਔਰਤਾਂ ਕਿੰਨੀਆਂ, ਆ ਪਿੰਡ ਕਿੰਨੇ ਆ, ਇਹਦਾ ਮਤਲਬ ਨਾਲ ਝੰਡੇ ਕਿੰਨੇ ਆ, ਵਹੀਕਲ ਕਿਹੜੇ ਕਿਹੜੇ ਆ। ਅੱਡੋ ਅੱਡੀ ਫਿਰ ਵਹੀਕਲ ਦਾ ਹੈਗਾ, ਵੱਡੀਆਂ ਬੱਸਾਂ ਹੈ, ਮਿੰਨੀਆਂ ਬੱਸਾਂ ਹੈ, ਕੈਂਟਰ ਹੈ, ਪਿਕਅੱਪ ਹੈ, ਬੰਦ ਗੱਡੀ ਹੈ, ਟਰਾਲੀ ਹੈ, ਕਾਰਾਂ ਹੈ, ਮੋਟਰਸਾਈਕਲ ਹੈ। ਇਹਦੋਂ ਆਹ ਸਾਡਾ ਦੁੱਧ ਦਾ ਖਾਨਾ ਆ ਗਿਆ। ਇਹਦੇ ਕੋਈ ਰਾਤ ਨੂੰ ਮਤਲਬ ਮੋਰਚੇ 'ਚ ਰਹਿੰਦੇ ਆ ਤਾਂ ਉਹਦੇ 'ਚ ਲਿਖਿਆ ਹੋਇਆ ਕਿ ਕਿਸਾਨ ਕਿੰਨੇ ਆ, ਕਿਸਾਨ ਮਤਲਬ ਰਾਤ ਨੂੰ ਔਰਤਾਂ ਕਿੰਨੀਆਂ ਰਹੀਆਂ ਤੇ ਕਿੰਨੇ ਪਿੰਡ ਸੀ। ਲਾਸਟ ਸਾਡਾ ਜੇ ਖਾਨਾ ਹੈਗਾ ਕਿ ਸ਼ਰਾਬ ਪੀਤੀ ਵਾਲੇ ਕਿੰਨੇ ਆ। ਉਸ ਤੋਂ ਬਾਅਦ ਸਾਡਾ ਜਿਹੜਾ ਖਰਚਾ ਕਿਸੇ ਮਤਲਬ ਵਹੀਕਲਾਂ ਦਾ ਕਿੰਨਾ ਖਰਚਾ ਹੈਗਾ ਉਹ ਬਣਾਇਆ ਹੋਇਆ। ਦੇਖੋ ਇਹਦੇ 'ਚ ਅਸੀਂ 22 ਤਰੀਕ ਨੂੰ ਜਿਹੜਾ ਇਹ ਮੋਰਚਾ ਸਮਾਪਤ ਕੀਤਾ ਹੈ। ਇਸ मोर्चे की जी गिनती है वो 35,837 है।
ਜਿਹਦੇ 2833 ਔਰਤਾਂ ਹੈ, 744 ਪਿੰਡ ਹੈ। ਉਸ ਇੱਕ ਦਿਨ ਦਾ ਜਿਹੜਾ ਖਰਚਾ ਹੈ 22,43,150 ਖਰਚਾ ਹੈ। ਇੱਕ ਦਿਨ ਦਾ ਖਰਚ 22,43,150 ਰੁਪਏ ਇੱਕ ਦਿਨ ਦਾ ਖਰਚਾ ਹਾਂ, ਹੈ। ਇਹ ਵਹੀਕਲਾਂ ਦਾ ਖਰਚਾ ਹੈ, ਸਿਰਫ ਦੂਜੀ ਚੀਜ਼ ਦਾ ਖਰਚਾ ਨਹੀਂ ਵੀ ਜਿਹਦੇ ਚ ਟੈਂਟ ਲੱਗੇ ਹੈ, ਪੱਖੇ ਲੱਗੇ, ਉਦੋਂ ਗਰਮੀ ਲੱਗੀ ਸੀ, ਉਹ ਸਾਰੇ ਖਰਚੇ ਵੱਖਰੇ ਸੀ, ਲੰਗਰ ਪਾਣੀ ਦਾ ਸਾਰੇ ਖਰਚੇ ਵੱਖਰੇ ਸੀ। ਹੁਣ ਤੁਹਾਨੂੰ ਇਹਦੇ ਚ ਖਾਣਾ, ਕਿਉਂਕਿ ਤੇ ਰਾਤ ਨੂੰ ਹੀ ਰਹੇ, ਤੁਹਾਨੂੰ ਹੀ ਲੱਗਦਾ ਹੋਣਾ ਵੀ ਉਸ ਇੱਕ ਮਿੰਟ ਮੈਂ ਖਾਣਾ। ਆ ਦੇਖੋ ਜੀ, ਇਹ ਰਜਿਸਟਰ ਜਿਹੜਾ ਹੈ ਇਹ ਕੋਈ ਛੋਟਾ ਰਜਿਸਟਰ ਨਹੀਂ ਹੈ, ਇਹ ਬਹੁਤ ਮੋਟਾ ਰਜਿਸਟਰ ਹੈ, ਵੱਡੇ ਵੱਡੇ ਸ਼ਾਹੂਕਾਰਾਂ ਦੀ ਵਹੀ ਨਾਲੋਂ ਵੀ ਮੋਟਾ। ਇਹ ਸਾਨੂੰ ਬੜੀ ਵਿਲੱਖਣ ਚੀਜ਼ ਲੱਗੀ ਹੈ। ਅੱਗੇ ਅਸੀਂ ਸਮਝਦੇ ਹਾਂ ਪ੍ਰਧਾਨ ਜੀ ਹੋਰਾਂ ਤੋਂ, ਬੜੀ ਹੀ ਵਿਲੱਖਣ ਚੀਜ਼ ਲੱਗੀ ਹੈ। ਸ਼ਾਇਦ ਅਸੀਂ ਕਿਸੇ ਵੀ ਜਥੇਬੰਦੀ ਦੇ ਵਿੱਚ ਇੰਜ ਨਹੀਂ ਵੇਖਿਆ ਵੀ ਕਿਹੜੇ ਜ਼ਿਲ੍ਹੇ ਤੋਂ ਕਿੰਨੇ ਕਿਸਾਨ, ਕਿੰਨੀਆਂ ਕਿਸਾਨ ਔਰਤਾਂ, ਕਿੰਨੇ ਮਜ਼ਦੂਰ, ਕਿੰਨੇ ਵਹੀਕਲ, ਕਿੰਨਾ ਰੋਜ਼ਾਨਾ ਦਾ, ਕਿੰਨੀਆਂ ਬੱਸਾਂ, ਕਿੰਨੀਆਂ ਕਾਰਾਂ, ਵੱਖਰਾ ਵੱਖਰਾ ਖਾਨਾ ਜਿਹੜਾ ਉਹ ਇਹਨਾਂ ਨੇ ਬਣਾਇਆ ਔਰ ਇਹਦਾ ਇਹ ਹਿਸਾਬ ਰੱਖਦੇ। ਇਹਦੇ ਜਿਹੜਾ ਉਦੋਂ 21 ਤਰੀਕ ਦਾ ਜਿਹੜਾ ਖਾਨਾ ਜਿਹਦੇ ਚ ਉਹਦੇ ਰਾਤ ਨੂੰ ਵੀ ਰਹੇ ਨੇ। ਆ ਦੇਖੋ ਸਾਡਾ ਲਾਸਟ ਖਾਨੇ ਚ ਆਇਆ, ਬਠਿੰਡੇ ਵਾਲੇ ਉਹਨੂੰ ਪੁੱਛਿਆ ਵੀ ਕਿੰਨੇ ਆ, ਉਹਨੇ ਕਿਹਾ 5 ਭਾਈ ਸਾਹਿਬ ਹੈ। ਆ ਸਾਰੇ ਖਾਨੇ ਚ ਉਹ ਜਿਵੇਂ ਨਾਂ ਲਿਖਿਆ ਹੋਇਆ ਹੈ, ਜਿਹਨੇ ਕਿਸੇ ਨੇ ਨਹੀਂ ਬਕਾਇਦਾ ਦੱਸਿਆ ਉਹਦਾ ਖਾਨਾ ਖਾਲੀ ਹੈ ਗਿਆ। ਇਸ ਕਿਸਮ ਦੀ ਪੂਰੀ ਸਾਡੀ ਉਹ ਹੈਗੀ, ਉਹ ਇਹ ਹੈਗੀ ਸਾਡੀ ਸਿਰਫ ਜਿਹੜੇ ਵਹੀਕਲਾਂ ਤੇ ਕਿੰਨੇ ਖਰਚੇ ਹੋਏ, ਕਿੰਨੇ ਲੋਕ ਆਏ। ਇਹ ਤੋਂ ਬਿਨਾਂ ਸਾਡਾ ਜਿਹੜਾ ਬਕਾਇਦਾ ਸੂਬਾ ਕਮੇਟੀ ਦਾ ਹਿਸਾਬ ਕਿਤਾਬ ਹੈ। ਅਸੀਂ ਹਾੜੀ ਸੌਣੀ ਫੰਡ ਇਕੱਠਾ ਕਰਦੇ ਹਾਂ, ਕਿਉਂਕਿ ਹਾੜੀਆ ਹੋ ਗਈ, ਇੱਕ ਸੌਣੀ ਹੋ ਗਈ, 2 ਦਫਾ ਫੰਡ ਕਰਦੇ ਹਾਂ। ਤੇ ਸੂਬਾ ਕਮੇਟੀ, ਜ਼ਿਲ੍ਹਾ ਕਮੇਟੀ ਜਾਂ ਬਲਾਕ ਕਮੇਟੀਆਂ ਆਮ ਤੌਰ ਤੇ ਸਿੱਧਾ ਫੰਡ ਨਹੀਂ ਇਕੱਠਾ ਕਰਦੀਆਂ। ਕੋਈ ਵਿਸ਼ੇਸ਼ ਹਾਲਤ ਹੈ ਕਿ ਉਦੋਂ ਭਾਵੇਂ ਕਿਸੇ ਨੇ ਕੀਤਾ ਹੋਵੇ। ਅਸੀਂ ਪਿੰਡ ਜਿਹੜੀਆਂ ਇਕਾਈਆਂ ਉਹਨਾਂ ਨੂੰ ਕਹਿੰਦੇ ਆ ਵੀ ਸਮਾਹੀ ਜ਼ੋਰ ਨਾਲ ਫੰਡ ਇਕੱਠਾ ਕਰੋ। ਉਹਦੇ ਅਸੀਂ ਸੂਬਾ ਕਮੇਟੀ ਦਾ ਫੈਸਲਾ ਕੀਤਾ ਹੋਇਆ ਹੈ ਕਿ 45,000 ਤੱਕ ਤੀਜਾ ਹਿੱਸਾ ਉਹਨੇ ਬਲਾਕ ਨੂੰ ਦੇਣਾ ਹੈ ਪਿੰਡ ਨੇ। ਤੇ ਜੇ ਪਿੰਡ ਕੋਲੇ ਉਸ ਕੋਲੇ 2 ਲੱਖ ਹੋ ਜਾਏ, 4 ਲੱਖ ਹੋ ਜਾਏ, ਜਾਨੀ ਉਹ ਤੋਂ ਉਹੀ 15,000 ਲੈਣਾ। ਦੂਜੇ ਉਹ ਆਪਦੇ ਜਿਹੜੇ ਪਿੰਡਾਂ ਦੀਆਂ ਲੋੜਾਂ ਦੇ ਲਈ ਵਰਤੇ। ਇਸ ਕਿਸਮ ਦਾ ਰੱਖਿਆ ਹੋਇਆ। ਜੇ ਕਿਸੇ ਪਿੰਡ ਦੀ ਕੋਈ ਕਮਜ਼ੋਰ ਹੈਗੀ ਆ, ਮੰਨ ਲਓ ਉਹਨੇ 30,000 ਫੰਡ ਇਕੱਠਾ ਕਰਿਆ, ਉਹ ਤੋਂ 10 ਲੈਣਾ। ਇਸ ਕਿਸਮ ਦੇ ਹਿਸਾਬ ਨਾਲ ਜਿੰਨੇ ਨਾ ਸਾਡੇ ਕਿਤੇ ਬਲਾਕ ਦਾ ਫੰਡ ਘਟਿਆ, ਨਾ ਸਾਡੇ ਕੋਲ ਜ਼ਿਲ੍ਹੇ ਦਾ ਫੰਡ ਘਟਿਆ, ਨਾ ਸੂਬੇ ਦਾ ਫੰਡ ਘਟਿਆ। ਆਹ ਬਹੁਤ ਵੱਡਾ ਮੋਰਚਾ ਸੀਗਾ। ਇਹਦੇ ਚ ਸਾਨੂੰ ਪਤਾ ਸੀ ਜਿਹੜੇ ਸਮਾਹੀ ਫੰਡ ਹੁੰਦੇ ਆ ਉਹਦੇ ਹਿਸਾਬ ਨਾਲ ਨਹੀਂ ਸਰ ਸਕਦਾ। ਇਹਦੇ ਚ ਅਸੀਂ ਬਕਾਇਦਾ ਅਪੀਲ ਵੀ ਪਾਈ ਹੈ। ਸਾਡੇ ਜਨਰਲ ਸੈਕਟਰੀ ਦਾ ਉਹਦਾ ਜਿਹੜਾ ਖਾਤਾ ਹੈ, ਮਤਲਬ ਬੈਂਕ ਖਾਤਾ, ਉਹ ਦਿੱਤਾ ਹੋਇਆ ਹੈ। ਉਸ ਬੈਂਕ ਖਾਤੇ 'ਚ ਜਾਂ ਸਾਡੇ ਕੋਲੇ ਨਗਦ ਅਸੀਂ ਮੰਨਦੇ ਹਾਂ ਵੀ ਇਹਦੇ 'ਚ ਕੋਈ 12 ਲੱਖ ਦੇ ਲਗਭਗ ਸਾਡੇ ਕੋਲੇ ਜਿਹੜਾ ਲੋਕਾਂ ਨੇ ਵਿਸ਼ੇਸ਼ ਮੋਰਚਾ ਦੇਖਦੇ ਹੋਏ ਦਿੱਤਾ ਹੈ। ਤੇ ਜਿਹੜੇ ਪਿੰਡਾਂ ਦਾ ਹੈਗਾ, ਜਿੰਨੇ ਲੰਮਾ ਸਮਾਂ ਚੱਲਿਆ, ਜਿਹੜੇ ਪਿੰਡ 'ਚ ਮੰਨ ਲਓ ਪਹਿਲਾਂ ਲੱਖ ਹੁੰਦਾ ਸੀ, ਉੱਥੇ 4-5 ਹੋ ਗਿਆ, ਜਿਹਦੇ 3 ਲੱਖ ਹੁੰਦਾ ਸੀ ਉੱਥੇ 10-11 ਲੱਖ ਹੋ ਗਿਆ। ਯਾਨੀ ਲੋਕਾਂ ਨੂੰ ਪਤਾ ਵੀ ਜਿੱਡੇ ਵੱਡੇ ਖਰਚੇ ਹੈ ਉਹਨੇ ਲੋਕਾਂ ਨੇ ਦਿਲ ਖੋਲ ਕੇ ਫੰਡ ਦਿੱਤੇ ਹੈ। ਨਹੀਂ, ਮਤਲਬ ਫੰਡ ਦਾ ਪ੍ਰੋਪਰ ਹਿਸਾਬ ਕਿਤਾਬ ਰੱਖਦੇ ਹੋ। ਜਿਹੜੀ ਇਹ ਗੱਲ ਹੁੰਦੀ ਹੈ ਕਿ ਹੇਠਲੇ ਆਗੂ ਕੋਲ ਆ ਗਿਆ ਤਾਂ ਉਹਦਾ ਕੋਈ ਉੱਪਰ ਹਿਸਾਬ ਨਹੀਂ, ਜਾਂ ਕੋਈ ਇਸ ਤਰ੍ਹਾਂ ਦਾ ਵੀ? ਦੇਖੋ, ਇਹਦੇ ਚ ਜਿੰਨੀ ਕਿਸਾਨੀ ਦੀ ਕਮਜ਼ੋਰੀ ਵਾਲੀ ਹਾਲਤ ਹੈ, ਇਹ ਸਾਨੂੰ ਸ਼ੁਰੂ ਚ ਡਿੱਕੇ ਆਉਂਦੇ ਰਹੇ ਕਿ ਜਦੋਂ ਪਿੰਡ 'ਚ ਫੰਡ ਹੁੰਦੇ ਸੀਗੇ, ਖਜ਼ਾਨਚੀ ਕੋਲੇ, ਮਤਲਬ ਜਿਹੜਾ ਵੀ ਬਣਾਇਆ ਉਹਦੇ ਕੋਲੇ ਫੰਡ ਹੈ। ਮੰਨ ਲਓ ਉਹਨਾਂ ਦਾ ਕੋਈ ਬੱਚਾ ਢਿੱਲਾ ਹੋਇਆ, ਕੋਈ ਲੋੜਾ ਹੋ ਗਿਆ, ਅਗਲਾ ਦਾ ਕੋਈ ਗੱਲ ਨਹੀਂ, ਇੱਧਰ ਮੋੜ ਦਿਆਂਗੇ। ਇਸ ਕਿਸਮ ਦੇ ਜਿਹੜੇ ਸਾਂਝਾ ਫੰਡ ਉਹ ਘਰਾਂ 'ਚ ਵਰਤਿਆ ਜਾਂਦਾ ਰਿਹਾ। ਹੌਲੀ ਹੌਲੀ ਕੁਛ ਸਮੱਸਿਆ ਵੀ ਇਹ ਵੀ ਆਈਆਂ, ਜਦੋਂ ਉਹਨੂੰ ਕਹਿਣਾ ਵੀ ਯਾਰ ਦੱਸੋ ਗੱਲ ਕੀ ਹੋ ਗਈ, ਬੰਦੇ ਨੇ ਜੇ ਉਹਨੂੰ ਪਿੰਡ 'ਚੋਂ ਬੰਦੇ 50 ਆਉਣ ਨੂੰ ਤਿਆਰ ਹੈ, ਉਹ ਬੰਦੇ ਕਹਿੰਦੇ ਯਾਰ ਸਾਡੇ ਨਾਲ ਤਾਂ ਕੋਈ ਤੁਰਦਾ ਨਹੀਂ, ਕਿਉਂਕਿ ਪੈਸੇ ਤਾਂ ਉਹ ਚਲਾ ਬੈਠਿਆ ਘਰੇ, ਜੇ ਜਾਣਾ ਸਾਧਨ ਨੂੰ ਪੈਸੇ ਦੇਣੇ ਪੈਣੇ, ਪੈਸੇ ਕਿੱਥੋਂ ਦੇਵੇ। ਇਹ ਗੱਲ ਦੀ ਜਦੋਂ ਸਾਨੂੰ ਪੜਤਾਲ ਲੱਗਿਆ, ਅਸੀਂ ਬਕਾਇਦਾ ਇਜਲਾਸ 'ਚ ਫੈਸਲਾ ਕਰਕੇ ਕਿ 3 ਜਣੇ ਦੇ ਨਾਂ ਤੇ ਫੰਡ ਜਿਹੜਾ ਬਕਾਇਦਾ ਬੈਂਕਾਂ 'ਚ ਜਮ੍ਹਾਂ ਹੋਊਗਾ। ਇਹ ਪੂਰੀ ਤਰ੍ਹਾਂ ਸਾਡਾ ਤੁਰਿਆ ਹੋਇਆ ਹੈ ਤੇ ਇਹਦੀ ਲਗਾਤਾਰ ਪੜਤਾਲ ਅਸੀਂ ਕਰ ਰਹੇ ਹਾਂ। ਜੇ ਸਾਨੂੰ ਇਹ ਸਬੂਤ ਹੁੰਦਾ ਹੈ ਕਿ ਕਿਸੇ ਨੇ ਇਹਦੇ 'ਚ ਕੋਈ ਘਪਲੇਬਾਜ਼ੀ ਕੀਤੀ ਹੈ, ਅਸੀਂ ਕੋਈ ਰਿਆਇਤ ਨਹੀਂ ਕਰਦੇ, ਅਸੀਂ ਉਹਨਾਂ ਤੇ ਕਾਰਵਾਈ ਕੀਤੀ ਹੈ। ਜਲੂਰ ਦੇ ਵਿੱਚ ਬਲਵੀਰ ਹੈ, ਜਲੂਰ, ਉਹ ਸਾਡਾ ਬਲਾਕ ਆਗੂ ਸੀਗਾ। ਜੇ ਬੁੱਧੀ ਪੱਖੋਂ ਕਹਿਣਾ ਹੋਵੇ, ਬੁਲਾਰੇ ਪੱਖੋਂ ਕਹਿਣਾ ਹੋਵੇ, ਅਸੀਂ ਐਂ ਮੰਨਦੇ ਕਿ ਸਾਡੇ ਨਾਲ ਵਾਧੂ ਸੀ, ਪਰ ਇਸ ਗੱਲ ਦੀ ਅਸੀਂ ਨਹੀਂ ਮੰਨੀ। ਜਦੋਂ ਇਸ ਕੰਮ ਦੀ ਹੋਈ, ਉਹਨੂੰ ਕਿਹਾ ਵੀ ਭਾਈ ਤੂੰ ਛੁੱਟੀ ਕਰ। ਸਧਾਰਨ ਮੈਂਬਰ ਕੋਸੇ ਰੱਖਿਆ ਵੀ ਜੇ ਸੁਧਰ ਕੇ ਦੁਆਰੇ ਆ ਜਾਏਗਾ ਕੋਈ ਗੱਲ ਨਹੀਂ, ਫਿਰ ਮਿਲ ਜਾਣਗੇ। ਉਹਦਾ ਨਹੀਂ ਹੋਇਆ, ਉਹ ਜਨ ਮੁੱਢਲੀ ਮੈਂਬਰ ਸਭਾ ਤੋਂ ਖਾਰਜ ਗਏ ਆ। ਅੰਮ੍ਰਿਤਸਰ ਦਾ ਜ਼ਿਲ੍ਹਾ ਪ੍ਰਧਾਨ ਸੀ ਦਰਸ਼ਨ ਸਿੰਘ, ਮੈਂ ਉਹਨਾਂ ਦੇ ਪਿੰਡ ਦਾ ਨਾਂ ਤਾਂ ਔਖ ਗਿਆ ਇਸ ਵੇਲੇ। ਉਹਨਾਂ ਨੇ ਵੀ ਮਤਲਬ ਫੰਡ ਲਿਆ, 5,000 ਲਿਆ, ਉਹਦੀ ਕਿਤੇ ਰਿਕਾਰਡ 'ਚ ਨਹੀਂ ਲੈਂਦਾ। ਉਹ ਜੋ ਸਾਨੂੰ ਪਤਾ ਲੱਗਿਆ, ਅਸੀਂ ਪੜਤਾਲ ਕੀਤੀ, ਕੋਈ ਹੋਰ ਖਾਮੇ ਵੀ ਨਿਕਲ ਆਈਆਂ। ਅਸੀਂ ਬਕਾਇਦਾ ਉਹਨਾਂ ਨੂੰ ਜਥੇਬੰਦੀ 'ਚੋਂ ਕੱਢਿਆ ਤੇ ਲੋਕਾਂ ਨੂੰ ਦੱਸਣ ਖਾਤਰ ਪੋਸਟਰ ਲਾਏ। ਉਹਦੀ ਸੁਣਨ ਖਾਤਰ ਪਹਿਲਾਂ ਜਾ ਕੇ ਉਹਦੇ ਨਾਲ ਮੀਟਿੰਗ ਕੀਤੀ ਵੀ ਆਹ ਦੱਸ, ਇਹਨਾਂ ਦੇ ਜਵਾਬ ਦੇ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਜਾਂਦਾ ਤੇ ਅਸੀਂ ਬਕਾਇਦਾ ਉਹਦੇ ਖਿਲਾਫ ਵੀ ਕਿਸੇ ਨੂੰ ਹੋਰ ਨਾ ਗਮਰਾਹ ਕਰੂਗਾ ਦੁਬਾਰੇ, ਵੀ ਹੁਣ ਸਾਡੀ ਜਥੇਬੰਦਾ ਨਹੀਂ ਹੈਗਾ, ਅਸੀਂ ਪੋਸਟਰ ਲਾਏ ਆ ਬਕਾਇਦਾ।
ਪ੍ਰਧਾਨ ਜੀ ਹੋਰਾਂ ਨੇ ਦੱਸਿਆ ਕਿ ਜਿਹੜੇ ਬੰਦਿਆਂ ਨੇ ਜਥੇਬੰਦੀ 'ਚ ਫੰਡ ਦੀ ਕੋਈ ਗੜਬੜ ਕੀਤੀ ਆ ਅਸੀਂ ਤੁਰੰਤ ਬਾਹਰ ਕੀਤੇ ਨੇ ਜਥੇਬੰਦੀ 'ਚੋਂ, ਔਰ ਕੁਝ ਜਿਹੜੇ ਆਗੂ ਸੀ ਜਿਨ੍ਹਾਂ ਨੇ ਫੰਡ ਦੀ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ ਅਸੀਂ ਛਪਾ ਕੇ ਪੋਸਟਰ ਵੀ ਲਾਏ ਨੇ ਕਿ ਇਹ ਸਾਡਾ ਬੰਦਾ ਅੱਜ ਤੋਂ ਨਹੀਂ ਹੈ ਕਿਉਂਕਿ ਇਹਨੇ ਫੰਡ 'ਚ ਗੜਬੜ ਕਰੀ ਹੈ। ਤਾਂ ਇਹ ਬੜਾ ਕਮਾਲ ਦਾ ਇਹਨਾਂ ਦਾ ਹਿਸਾਬ ਜਿਹੜਾ ਹੈ ਉਹ ਮੇਨਟੇਨ ਕਰਦੇ ਨੇ। ਭੈਣ ਜੀ, ਜਦੋਂ ਇਹ ਹਿਸਾਬ ਮੇਨਟੇਨ ਹੁੰਦਾ, ਜਿਹੜੀਆਂ ਔਰਤਾਂ ਨਾਲ ਸੰਬੰਧਿਤ ਇਹ ਖਾਨੇ ਨੇ ਉਹਨਾਂ ਨੂੰ ਭਰਨ ਦੇ ਵਿੱਚ ਫਿਰ ਤੁਸੀਂ ਮਿਹਨਤ ਕਰਦੇ ਹੋ? ਨਹੀਂ, ਸਾਡੇ ਜੋ ਜ਼ਿਲ੍ਹੇ ਇਹ ਪਿੰਡਾਂ ਦੀ ਹਾਜ਼ਰੀ ਬਲਾਕ ਕੋਲੇ ਆਉਂਦੀ ਹੈ, ਬਲਾਕਾਂ ਦੀ ਹਾਜ਼ਰੀ ਜ਼ਿਲ੍ਹੇ ਕੋਲੇ ਆਉਂਦੀ ਹੈ। ਉਹ ਸਾਰੀ ਹਾਜ਼ਰੀ ਟੋਟਲ ਇਕੱਠੀ ਕੀਤੀ ਜਾਂਦੀ ਹੈ। ਉਹਦੇ ਵਿੱਚੋਂ ਇਹ ਕੱਢਿਆ ਜਾਂਦਾ ਕਿ ਮਜ਼ਦੂਰ ਔਰਤਾਂ ਕਿੰਨੀਆਂ, ਕਿਸਾਨ ਔਰਤਾਂ ਕਿੰਨੀਆਂ। ਉਹੀ ਸਾਰੀ ਹਾਜ਼ਰੀ ਹੈ ਜਿਹੜੀ ਉਹ ਦਿੰਦੇ ਹੋ। ਬਕਾਇਦਾ ਜ਼ਿਲ੍ਹਿਆਂ ਦੇ ਵਿੱਚ ਡਿਊਟੀਆਂ ਲੱਗੀਆਂ ਹੋਈਆਂ ਨੇ। ਮਤਲਬ ਇਸ ਟਾਈਮ ਦਿੱਲੀ ਦੇ ਵਿੱਚ ਮੋਰਚੇ 'ਚ ਵੀ ਤੁਸੀਂ ਹਾਜ਼ਰੀ ਲਾ ਰਹੇ ਹੋ? ਹਾਜ਼ਰੀ ਲਾ ਰਹੇ ਹਾਂ। ਬਕਾਇਦਾ ਸਾਡੀ ਸੂਬੇ ਦੀ ਮੀਟਿੰਗ ਹੁੰਦੀ ਹੈ। ਅਸੀਂ ਇਸ ਮੀਟਿੰਗ ਦੇ ਵਿੱਚ 9 ਵਜੇ ਦਾ ਸਾਡਾ ਟਾਈਮ ਹੈ। ਅਸੀਂ 9 ਵਜੇ ਹਰ ਰੋਜ਼ ਮੀਟਿੰਗ ਕਰਦੇ ਹਾਂ ਤੇ ਉਹਦੇ ਵਿੱਚ ਅਸੀਂ ਫੈਸਲੇ ਵੀ ਲੈਂਦੇ ਜਿਹੜੇ ਥੱਲੇ ਲਾਗੂ ਕਰਾਉਣੇ ਹੁੰਦੇ ਆ ਤੇ ਗਿਣਤੀ ਵੀ ਲੈਂਦੇ ਆ ਕਿੰਨੇ ਸਾਧਨ ਹੈ, ਕਿੰਨੀਆਂ ਔਰਤਾਂ, ਕਿੰਨੇ ਕਿਸਾਨ ਹੈ, ਕਿੰਨਾ ਜਾਨੀ ਕਿ ਉਹ ਹੈਗਾ, ਉਹ ਸਾਰਾ ਕੁਝ ਅਸੀਂ ਲੈਂਦੇ ਆ ਬਕਾਇਦਾ। ਰੋਜ਼ ਦੀ ਰੋਜ਼ ਮਤਲਬ ਤੁਸੀਂ ਹਾਜ਼ਰੀ ਲਾਉਂਦੇ ਹੋ, ਗਿਣਤੀ ਕਰਦੇ ਹੋ ਕਿੰਨੇ ਬੰਦੇ ਆਏ, ਕਿੰਨੇ ਵਾਪਸ ਚਲੇ ਗਏ? ਹਾਂਜੀ, ਜਿਹੜੇ ਜਾਂਦੇ ਆ ਉਹਨੀ, ਜਿਹੜੇ ਆ ਰਹੇ ਆ ਨਵੇਂ ਸਾਧਨ, ਉਹਨਾਂ ਦੀ ਅਸੀਂ ਗਿਣਤੀ ਇਹਦੇ ਵਿੱਚ ਐਡ ਕਰਦੇ ਹਾਂ ਕਿ ਇੰਨੇ ਸਾਧਨਾਂ ਦੇ ਵਿੱਚ ਇੰਨੇ ਸਾਧਨ ਹੋਰ ਆ ਗਏ। ਮਤਲਬ ਕਿ BKU ਏਕਤਾ ਉਗਰਾਹਾਂ ਦੇ ਉੱਪਰ ਜਿਹੜਾ ਇਹ ਇਲਜ਼ਾਮ ਸੀ ਕਿ ਤੁੱਕੇ ਨਾਲ ਕਹਿ ਦਿੰਦੇ ਆ 20,000 ਨੂੰ 50,000, ਉਹ ਗੱਲ ਜਿਹੜੀ ਆ ਉਹ ਸਾਫ਼ ਹੋ ਗਈ ਕਿ ਤੁੱਕੇ ਨਾਲ ਨਹੀਂ ਕਹਿੰਦੇ, ਉਹ ਰੋਜ਼ ਹਾਜ਼ਰੀ ਲਾਉਂਦੇ ਆ। ਜਦੋਂ ਹੁਣ ਅਸੀਂ ਆ ਕੇ ਬੈਠੇ ਆ ਤਾਂ ਇੱਕ ਰਜਿਸਟਰ ਹੋਰ ਸੀਗਾ ਇੱਥੇ, ਇੱਕ ਵੀਰ ਲੈ ਕੇ ਆਇਆ, ਉਹ ਚਲਦੀ ਇੰਟਰਵਿਊ ਦੇ ਵਿੱਚ ਉਹ ਇਹ ਕਹਿ ਕੇ ਗਿਆ ਪਿਛਲੇ 10 ਮਿੰਟ ਪਹਿਲਾਂ ਕਿ ਭਾਈ ਆ ਰਜਿਸਟਰ ਜਿਹੜਾ ਹਾਜ਼ਰੀ ਰਜਿਸਟਰ ਆ ਉਹ ਮੈਂ ਹਾਜ਼ਰੀ ਲਾ ਲਈ ਹੈ, ਤਾਂ ਉਹ ਆ ਰਜਿਸਟਰ ਦੇ ਕੇ ਗਿਆ। ਪਹਿਲੇ ਦਿਖਾਉਣਾ ਚਾਹੁੰਦਾ, ਅੱਜ ਜਦੋਂ ਪੰਜਾਬ ਬੰਦ ਦਾ ਸੱਦਾ ਆਇਆ ਉਹ 'ਚ 1,21,410 ਗਿਣਤੀ ਹੈ। ਇਹਦੇ 'ਚ 6841 ਔਰਤਾਂ ਹੈ। ਪਿੰਡ ਹੈ ਜਿਹੜੇ 1221 ਆ ਗਏ। ਕਹਿੰਦੀ ਜਦੋਂ ਪਹਿਲਾਂ ਪੰਜਾਬ ਬੰਦ ਦਾ ਸੱਦਾ ਸੀ 25 ਨੂੰ, ਉਦੋਂ ਕਿੰਨੀ ਗਿਣਤੀ? 1,21,410। ਵੇਖੋ ਜੀ, ਇਹ 'ਚ ਔਰਤਾਂ ਜਿਹੜੀਆਂ 6841 ਹੈ, ਪਿੰਡ ਹੈ 1221 ਹੈ, ਤੇ ਇਸ ਦਿਨ ਦਾ ਜਿਹੜਾ ਖਰਚਾ ਹੈ ਉਹ 12,87,450 12,87,450 ਰੁਪਏ ਇੱਕ ਦਿਨ ਦਾ ਖਰਚਾ ਜਦੋਂ 25 ਨੂੰ ਪੰਜਾਬ ਬੰਦ ਦੀ ਕਾਲ ਸੀ। ਦੇਖੋ, ਬੜੀ ਕਮਾਲ ਦੀ ਇਹ ਰਿਪੋਰਟ ਹੈ। ਹਰ ਵਿਅਕਤੀ ਤੱਕ, ਹਰ ਜਥੇਬੰਦੀ ਦੇ ਆਗੂ ਤੱਕ ਇਹ ਪਹੁੰਚਣੀ ਚਾਹੀਦੀ ਹੈ। ਐਦਾਂ ਦਾ ਰਜਿਸਟਰ ਹਰ ਜਥੇਬੰਦੀ ਨੂੰ ਲਾਉਣਾ ਚਾਹੀਦਾ ਹੈ। ਤੁੱਕੇ ਨਾਲ 500 ਨੂੰ 700, 700 ਨੂੰ 1400 ਦਾ ਇਕੱਠ ਬੋਲ ਦੇਣਾ, ਇਹ ਜਿਹੜੀ ਹੈ ਇੱਥੇ ਨਹੀਂ ਚੱਲ ਰਿਹਾ ਕੰਮ। ਇੱਥੇ ਇਹ ਬਿਲਕੁਲ ਸਾਰੀ ਹਾਜ਼ਰੀ। ਅੱਛਾ, ਫਿਰ ਪ੍ਰਧਾਨ ਜੀ, ਉਸ ਦਿਨ ਇਹ ਹਾਜ਼ਰੀ ਜਿਹੜੀ ਲਾਈ, ਇੱਕੋ ਦਿਨ 'ਚ ਹਾਜ਼ਰੀ ਲਾਉਣੀ, ਇਹ ਬੜਾ ਔਖਾ ਕੰਮ ਹੈ, ਬੜਾ ਮਤਲਬ ਭੱਜ ਨੱਠ ਵਾਲਾ ਕੰਮ ਹੈ। ਹਾਜ਼ਰੀ ਕਿਤੇ ਐਂ ਤਾਂ ਨਹੀਂ ਕੋਈ ਹਾਜ਼ਰੀ ਫੇਕ ਜਾਂ ਝੂਠੀ ਲੱਗ ਜਾਂਦੀ ਹੋਵੇ? ਦੇਖੋ, ਜਦੋਂ ਅਸੀਂ ਸ਼ੁਰੂ 'ਚ ਕੀਤਾ ਉਦੋਂ ਬਹੁਤ ਸਾਰੇ ਦਿੱਕਤਾਂ ਆਈਆਂ, ਬਹੁਤ ਸਾਰਾ ਜ਼ੋਰ ਲੱਗਿਆ। ਹੁਣ ਇਹ ਗੱਲ ਰਵਾਂ ਹੋਈ ਵੀ ਹੈ। ਪਿੰਡੋਂ ਜਿਹੜੇ ਗਏ ਉਹਨਾਂ ਨੇ ਕਿੰਨੀਆਂ ਔਰਤਾਂ ਹੈ, ਕਿਹੜਾ ਵਹੀਕਲ ਹੈ, ਉਹਨਾਂ ਨੇ ਜਾਣਸਰ ਇਕੱਠ 'ਚ ਬਲਾਕ ਆਗੂ ਨੂੰ ਜਿਹਦੀ ਡਿਊਟੀ ਲੱਗੀ ਹੈ ਉਹਨੂੰ ਲਿਖਾ ਦੇਣਾ ਹੈ। ਬਲਾਕ ਆਗੂ ਨੇ ਜ਼ਿਲ੍ਹੇ ਨੂੰ ਰਿਪੋਰਟ ਕਰ ਦੇਣੀ ਹੈ। ਸੂਬੇ ਨੇ ਜਿਹੜੇ ਜ਼ਿਲ੍ਹਿਆਂ ਦੇ ਅੱਡੋ ਅੱਡੀ ਬੰਦਿਆਂ ਦੀ ਡਿਊਟੀ ਲੱਗੀ ਹੈ ਗਿਣਤੀ ਦੇਣ ਦੀ, ਉਹਨਾਂ ਨੂੰ ਫੋਨ ਮਾਰਨਾ, ਉਹਨੇ ਸਾਰੀ ਗਿਣਤੀ ਲਿਖਾ ਦੇਣੀ ਹੈ। ਇਹ ਜੇ ਅਸੀਂ ਰੋਜ਼ ਮਤਲਬ ਜੇ ਗਿਣਤੀ ਕਰਦੇ ਹਾਂ, ਸਾਡਾ ਵੱਧ ਤੋਂ ਵੱਧ ਇਹ ਅੱਧੇ ਘੰਟੇ ਦੀ ਪ੍ਰਕਿਰਿਆ ਹੈ। ਅੱਧੇ ਘੰਟੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਾਲੇ ਸਾਨੂੰ ਆਪਦੀ ਨੋਟ ਕਰਾ ਦਿੰਦੇ ਆ। ਇਹ ਗਿਣਤੀ ਜਦੋਂ ਅਸੀਂ ਇੱਥੇ ਆਏ ਹਾਂ ਦਿੱਲੀ ਦੇ ਵਿੱਚ, ਸ਼ੁਰੂ ਵਾਲੇ ਦਿਨਾਂ 'ਚ ਸਾਨੂੰ ਇਹ ਦਿੱਕਤ ਆਈ ਹੈ। ਦਿੱਕਤ ਇਸ ਕਰਕੇ ਆ ਗਈ ਕਿਉਂਕਿ ਜਿੰਨੀਆਂ ਟਰਾਲੀਆਂ ਆਈਆਂ ਸਾਰੇ ਜ਼ਿਲ੍ਹੇ ਇੱਕ ਥਾਂ ਨਹੀਂ ਬੈਠੇ। ਕੋਈ ਜ਼ਿਲ੍ਹੇ ਦਾ ਆਗੂ ਕਿਤੇ ਬੈਠੇ, ਟਰਾਲੀ ਕਿਸੇ ਦੀ ਕਿਤੇ ਖੜੀ ਹੈ, ਕਿਸੇ ਦੀ ਕਿਤੇ ਖੜੀ ਹੈ। ਜਦ ਉਹ ਇੱਕ ਥਾਂ ਇਕੱਠੇ ਹੋਣ ਕਰਕੇ ਉਹ ਕਿਵੇਂ ਇਕੱਠੀ ਕਰਨ ਥੱਲਿਓਂ ਗਿਣਤੀ, ਉਹਦੀ ਦਿੱਕਤ ਸਮੱਸਿਆ ਆਈ। ਹੁਣ ਅਸੀਂ ਇਹਨੂੰ ਬਕਾਇਦਾ ਜਦੋਂ ਸੂਬਾ ਕਮੇਟੀ ਦੀ ਮੀਟਿੰਗ ਕਰਨ ਲੱਗ ਗਏ, ਹੁਣ ਅਸੀਂ ਇਹਨੂੰ ਬਕਾਇਦਾ ਸਰ ਕਰ ਲਿਆ ਇਸ ਗੱਲ ਨੂੰ ਵੀ ਰੋਜ਼ ਗਿਣਤੀ ਆਉਂਦੀ ਹੈ ਸਾਡੇ ਕੋਲੇ, ਕਿੰਨੇ ਵਹੀਕਲ ਹੈ, ਕਿੰਨੇ ਬੰਦੇ ਰਹੇ, ਕੀ ਸਾਧਨ ਹੈ, ਇਹ ਚੋਂ ਕਿੰਨੇ ਵਾਪਸ ਆ ਗਏ। ਇਹਦਾ ਅੱਜ ਅਸੀਂ ਗਿਣਤੀ ਨੋਟ ਕਰੀ ਹੈ। ਕੱਲ ਨੂੰ ਜਦੋਂ ਮੀਟਿੰਗ ਹੋਊਗੀ, ਜੇ ਇਹਦੀ ਗਿਣਤੀ ਘਟ ਗਈ ਤਾਂ ਮਤਲਬ ਬਣ ਜੂਗਾ ਵੀ ਭਾਈ ਅੱਜ ਇੰਨੇ ਸੀ, ਇੰਨੇ ਵਾਪਸ ਆ ਗਏ। ਜੇ ਉਸ ਗਿਣਤੀ ਵਾਧਾ ਹੋ ਗਿਆ, ਪਤਾ ਲੱਗ ਜਾਂਦਾ ਹੈ ਵੀ ਲੋਕ ਉਦੋਂ ਵੱਧ ਆ ਗਏ, ਜਿਹਦਾ ਮਤਲਬ ਲੋਕਾਂ ਦਾ ਇਸ ਮੋਰਚੇ ਨਾਲ ਉਤਸ਼ਾਹ ਕੀ ਹੈ। ਜੇ ਲਗਾਤਾਰ ਗਿਣਤੀ ਵਧੀ ਜਾਂਦੀ ਹੈ, ਅਸੀਂ ਸਮਝਦੇ ਹਾਂ ਵੀ ਲੋਕ ਹੋਰ ਵੱਧ ਲੜਨ ਲਈ ਤਿਆਰ ਹੈ। ਜੇ ਹੌਲੀ ਹੌਲੀ ਗਿਣਤੀ ਕਰਨ ਲੱਗ ਜਾਂਦੀ ਹੈ, ਫਿਰ ਇਹਦਾ ਬਣੂਗਾ ਵੀ ਇਹ ਭਾਈ ਕੁਛ ਦਿਨਾਂ 'ਚ ਕਹਿ ਲਓ ਜਾਂ ਮਹੀਨੇ 'ਚ ਕਹਿ ਲਓ, ਇਹ ਗਿਣਤੀ ਨਾਲ ਹੌਲੀ ਹੌਲੀ ਕਰਕੇ ਬਹੁਤ ਥੋੜੀ ਰਹਿ ਜਾਣਾ। ਇਹ ਤਾਂ ਲਗਾਤਾਰ ਲੜਨ ਦੇ ਪੱਖ ਤੋਂ
ਇਹ ਗੱਲ ਬਹੁਤ ਸਾਨੂੰ ਬਲ ਬਖਸ਼ਦੀ ਹੈ ਕਿ ਤੁਹਾਡੇ ਲੋਕਾਂ ਦੀ ਰੌਂ ਰੱਦਾ ਕੀ ਹੈ, ਲੜਨ ਦਾ ਉਹਨਾਂ ਦਾ ਫੈਸਲਾ ਕੀ ਹੈ। ਆ ਰਜਿਸਟਰ ਸਾਨੂੰ ਇਸ ਗੱਲ ਦੀ ਉਹ ਦਿੰਦਾ ਹੈ, ਸਪੋਰਟ ਦਿੰਦਾ ਹੈ। ਜੇ ਅਸੀਂ ਲਗਾਤਾਰ ਗਿਣਤੀ ਵੱਧ ਰਹੇ ਹੈ ਅਸੀਂ ਹੋਰ ਕਰੜੇ ਹੋ ਜਾਵਾਂਗੇ। ਕਹਿੰਦੇ ਆ ਕੱਟਾ ਤਾਂ ਕਿੱਲੇ ਦੇ ਜ਼ੋਰ ਤੇ ਤੰਗ ਉੱਡਦਾ। ਜੇ ਅਸੀਂ ਸਰਕਾਰ ਨਾਲ ਭਿੜਨਾ ਹੈ ਇਹਨਾਂ ਲੋਕਾਂ ਦੇ ਜ਼ੋਰ ਤੇ ਗੱਲ ਕਰ ਸਕਦੇ ਹਾਂ। ਮੇਜ਼ ਤੇ ਅਸੀਂ ਹੱਥ ਮਾਰ ਕੇ ਕਹਿ ਸਕਦੇ ਹਾਂ ਵੀ ਆਹ ਗੱਲ ਕਰੇ ਤੋਂ ਬੜਾ ਅਸੀਂ ਨਹੀਂ ਜਾਂਦੇ। ਜਿਹੜੇ ਅਸੀਂ ਹੁਣ ਕਹੀ ਬੈਠੇ ਹਾਂ ਕਿ ਜਿੰਨਾ ਚਿਰ ਤੁਸੀਂ ਕਾਨੂੰਨ ਸਮਾਪਤ ਨਹੀਂ ਕਰਦੇ ਬਿਲਕੁਲ ਵਾਪਸ ਨਹੀਂ ਜਾਵਾਂਗੇ। ਦੂਜਾ ਰਾਹ ਤੁਹਾਡੇ ਕੋਲ ਤਾਕਤ ਹੈ, ਤਾਕਤ ਵਰਤ ਲਓ। ਤਾਕਤ ਵਰਤਣ ਤੋਂ ਬਾਅਦ ਵੀ ਕਾਨੂੰਨ ਵਾਪਸ ਲੈਣੇ ਪੈਣਗੇ। ਅਸੀਂ ਜਾਂਦੇ ਜੁੰਦੇ ਨਹੀਂ। ਇੰਨੇ ਜ਼ੋਰ ਨਾਲ ਕਹਿ ਰਹੇ ਹਾਂ ਇਹਨਾਂ ਲੋਕਾਂ ਦੇ ਜ਼ੋਰ ਤੇ। ਸਾਡਾ ਤਜਰਬਾ ਹੈ, ਮੈਨੂੰ ਲਗਭਗ ਐਂ ਕਹਿ ਸਕਦੇ ਹਾਂ 45-50 ਸਾਲ ਹੋ ਗਏ ਹੋਣਗੇ ਇੱਧਰ ਕੰਮ ਕਰਦੇ। ਮੈਂ 74 ਵੇਲੇ ਦਾ ਇੱਧਰ ਲੱਗਿਆ ਹੋਇਆ। ਇਸ ਮੌਕੇ ਮੇਰੀ 70 ਸਾਲ ਦੀ ਉਮਰ ਹੈ। ਹੁਣ ਤੱਕ ਕਿੰਨੇ ਸੰਘਰਸ਼ ਲੜੇ ਹੈ, ਜਾਨੀ ਕੋਈ ਇਹੋ ਜਿਹਾ ਸੰਘਰਸ਼ ਨਹੀਂ ਜਿਹਦੇ 'ਚ ਸਾਨੂੰ ਲੋਕਾਂ ਨੇ ਸੰਘਰਸ਼ ਦੇ ਮੈਦਾਨ 'ਚ ਸਾਥ ਨਾ ਦਿੱਤਾ ਹੋਵੇ, ਸਾਨੂੰ ਹਰਾਤਾ ਹੋਵੇ। ਤੇ ਅਸੀਂ ਮੇਜ਼ ਤੇ ਹੁਣ ਤੱਕ ਅਸੀਂ ਕਹਿ ਸਕਦੇ ਹਾਂ ਜਿਹੇ ਪੜ੍ਹੇ ਥੋੜ੍ਹੇ ਹਾਂ, ਮੇਜ਼ ਤੇ ਸਾਨੂੰ ਕੋਈ ਵੀ ਇਹਨਾਂ ਦੇ ਵੱਡੇ ਵੱਡੇ ਸਿਰ ਵਾਲੇ ਬਹੁਤ ਤੇਜ਼ ਤਰਾਰ ਹੈ ਜਿਹੜੇ ਅਧਿਕਾਰੀ ਹੁੰਦੇ ਆ, ਸਾਨੂੰ ਗੱਲਬਾਤ ਦੀ ਮੇਜ਼ ਤੇ ਹਰਾ ਨਹੀਂ ਸਕੀ। ਹੁਣ ਵੀ ਅਸੀਂ ਲੋਕਾਂ ਨੂੰ ਇਹ ਕਹੇ ਕਿ ਮੋਰਚੇ 'ਚ ਤੁਸੀਂ ਨਹੀਂ ਸਾਨੂੰ ਹਰਨ ਦਿੰਦੇ ਤੇ ਗੱਲਬਾਤ ਦੀ ਮੇਜ਼ ਤੇ ਲੋਕਾਂ ਦੀ ਢੂਹੀ ਅਸੀਂ ਨਹੀਂ ਲੱਗਣ ਦਿੰਦੇ। ਇਹ ਸਾਡਾ ਵਾਅਦਾ ਲੋਕਾਂ ਨਾਲ। ਪ੍ਰਧਾਨ ਜੀ, ਕਹਿਣ ਦਾ ਭਾਵ ਕਿ ਜਿਹੜੀ ਤੁਸੀਂ ਇਕੱਠ ਦੀ ਗਿਣਤੀ ਬੋਲਦੇ ਹੋ, ਫੰਡ ਦੀ ਗਿਣਤੀ ਬੋਲਦੇ ਹੋ, ਇੰਨੇ ਬੰਦੇ ਆ ਗਏ, ਇੰਨੇ ਚਲੇ ਗਏ, ਇੰਨੇ ਵਹੀਕਲ ਆ ਗਏ, ਉਹਦਾ ਪੂਰਾ ਤੱਥ ਭਰਪੂਰ ਰਿਕਾਰਡ ਤੁਹਾਡੇ ਕੋਲ ਮੌਜੂਦ ਹੈ। ਅਸੀਂ ਅਗਲੀ ਗੱਲ ਭੈਣ ਜੀ ਬਿੰਦੂ ਹੋਰਾਂ ਨਾਲ ਕਰਦੇ ਹਾਂ। ਭੈਣ ਜੀ, ਔਰਤਾਂ ਅਸੀਂ ਦੇਖਿਆ ਕਿ ਬਾਕੀ ਜਥੇਬੰਦੀਆਂ ਦੇ ਵਿੱਚ ਔਰਤਾਂ ਜਾਂ ਤਾਂ ਬਿਲਕੁਲ ਹੀ ਨਹੀਂ ਆ ਰਹੀਆਂ ਜਾਂ ਕਿਸੇ ਜਥੇਬੰਦੀ ਦੇ ਵਿੱਚ ਕੋਈ 10, 15, 20, 30 ਔਰਤਾਂ। ਦਿੱਲੀ ਦੇ ਵਿੱਚ ਤਾਂ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ ਇਹੋ ਜਿਹੀਆਂ ਨੇ 30 ਜਥੇਬੰਦੀਆਂ ਦੇ ਵਿੱਚੋਂ, ਜਿਨ੍ਹਾਂ 12-13 ਜਥੇਬੰਦੀਆਂ ਤਾਂ ਇਹੋ ਜਿਹੀਆਂ ਜਿਨ੍ਹਾਂ ਦੇ ਨਾਲ 2-2, 4-4 ਔਰਤਾਂ ਵੀ ਨਹੀਂ ਆਈਆਂ। ਤੁਹਾਡੀ ਜਥੇਬੰਦੀ ਦੇ ਵਿੱਚ ਹਜ਼ਾਰਾਂ ਔਰਤਾਂ ਦਿੱਲੀ ਦੇ ਵਿੱਚ ਵੀ ਆਈਆਂ ਨੇ। ਇਹ ਕੀ ਕਾਰਨ ਵੇਖਦੇ ਹੋ ਤੁਹਾਡੀ ਜਥੇਬੰਦੀ 'ਚ ਇੰਨਾ ਜ਼ਿਆਦਾ ਔਰਤਾਂ ਕਿਸ ਕਾਰਨ ਤੁਹਾਡੇ ਨਾਲ ਤੁਰ ਰਹੀਆਂ? ਸਾਡੀ ਜਥੇਬੰਦੀ ਨੇ ਆਪਣੇ ਇਜਲਾਸ ਦੇ ਵਿੱਚ ਕਾਰਜ ਕੱਢਿਆ ਹੋਇਆ ਹੈ ਕਿ ਜਿਹੜੀਆਂ ਔਰਤਾਂ ਨੇ ਇਹ ਅੱਧ ਦੀ ਤਾਕਤ ਹੈ ਤੇ ਦੂਰੀ ਗੁਲਾਮੀ ਦਾ ਸ਼ਿਕਾਰ ਹੈ। ਇੱਕ ਮਰਦ ਦੀ ਗੁਲਾਮੀ ਹੈ, ਇੱਕ ਸਮਾਜਿਕ ਗੁਲਾਮੀ ਹੈ। ਇਹਦੀ ਮੁਕਤੀ ਲਈ ਔਰਤਾਂ ਨੂੰ ਜਥੇਬੰਦ ਕਰਨਾ ਬਹੁਤ ਜ਼ਰੂਰੀ ਹੈ ਤੇ ਜਥੇਬੰਦ ਕਰਕੇ ਉਹਨੂੰ ਜਮਾਤੀ ਸੰਘਰਸ਼ਾਂ ਦੇ ਵਿੱਚ ਲੈ ਕੇ ਆਉਣਾ ਤੇ ਜਮਾਤੀ ਸੰਘਰਸ਼ਾਂ ਦੇ ਵਿੱਚ ਉਹਨੂੰ ਆਪਦੀ ਮੁਕਤੀ ਬਾਰੇ ਜਿਹੜੀ ਸੋਝੀ ਹੈ ਉਹ ਆਉਣੀ ਹੈਗੀ। ਇਸ ਕਰਕੇ ਬਕਾਇਦਾ ਅਸੀਂ 2000 ਦੇ ਵਿੱਚ ਵੀ ਜਦੋਂ ਝੋਨਾ ਘੋਲ ਲੜਿਆ ਉਦੋਂ ਤੋਂ ਹੀ ਅਸੀਂ ਔਰਤਾਂ ਨੂੰ ਨਾਲ ਲੈਣਾ ਸ਼ੁਰੂ ਕੀਤਾ, ਜਿਹਦੇ ਚੋਂ ਨਾਰਾ ਵੀ ਨਿਕਲਿਆ, ਭੈਣੋ ਰਲੋ ਭਰਾਵਾਂ ਸੰਗ ਲੜਕੇ ਜਿੱਤੀਏ ਹੱਕੀ ਜੰਗ। ਉਦੋਂ ਤੋਂ ਅਸੀਂ ਲਗਾਤਾਰ ਔਰਤਾਂ ਨੂੰ ਆਪਣੇ ਸੰਘਰਸ਼ਾਂ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਬਕਾਇਦਾ ਜਿਹੜਾ ਢਾਂਚਾ ਹੈਗਾ ਅਸੀਂ ਇਹ 2012 ਤੋਂ ਔਰਤਾਂ ਦਾ ਜਿਹੜਾ ਢਾਂਚਾ ਜਥੇਬੰਦ ਕਰਨ ਦਾ ਉਹ ਬਣਾਇਆ ਹੋਇਆ ਹੈਗਾ। 2012 ਦੇ ਵਿੱਚ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਕਾਇਦਾ ਬਠਿੰਡਾ ਜ਼ਿਲ੍ਹਾ ਦੀ ਚੋਣ ਕੀਤੀ ਹੈ, ਜਿਹਦੀ ਮੈਂ ਪ੍ਰਧਾਨ ਵੀ ਹਾਂ। ਤੇ ਨਾਲ ਹੀ ਅਸੀਂ ਜਿਵੇਂ ਗੱਡੀਆਂ ਵਗੈਰਾ ਲੈ ਕੇ ਪਿੰਡਾਂ ਦੇ ਵਿੱਚ ਜਾਣਾ, ਔਰਤਾਂ ਦੀਆਂ ਪਿੰਡ ਕਮੇਟੀਆਂ ਬਣਾਉਣੀਆਂ, ਬਲਾਕ ਕਮੇਟੀਆਂ ਬਣਾਉਣੀਆਂ, ਜ਼ਿਲ੍ਹਾ ਕਮੇਟੀਆਂ ਬਣਾਉਣੀਆਂ, ਉਹਨਾਂ ਦੇ ਜਿਹੜੇ ਹੋਰ ਵੀ ਮੰਗਾਂ ਮਸਲੇ ਆ ਉਹਨਾਂ ਬਾਰੇ ਵੀ ਚੇਤਨਾ ਦੇਣੀ ਤੇ ਜਮਾਤੀ ਸੰਘਰਸ਼ਾਂ ਬਾਰੇ ਵੀ, ਚਾਹੇ ਉਹ ਖੁਦਕਸ਼ੀ ਪੀੜਤ ਪਰਿਵਾਰ ਨੇ, ਚਾਹੇ ਉਹ ਕਰਜ਼ੇ ਨਾਲ ਸੰਬੰਧਿਤ ਨੇ, ਕੁੱਲ ਗੱਲ ਦਾ ਉਹਨਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਤੇ ਉਹਨਾਂ ਨੂੰ ਇੱਧਰ ਲੈ ਕੇ ਆਉਣਾ। ਇਹਦੇ ਨਾਲ ਸਾਡੀ ਜਥੇਬੰਦੀ ਨੂੰ ਬਹੁਤ ਵੱਡਾ ਬਲ ਮਿਲਿਆ ਹੈਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਇਹੋ ਜਿਹੀਆਂ ਔਰਤਾਂ ਜਿਹੜੀਆਂ ਅਨਪੜ੍ਹ ਵੀ ਹੈ ਪਰ ਨੀਤੀ ਪਾਲਿਸੀ ਤੇ ਉਹ ਸਾਡੇ ਸੂਬੇ ਦੇ ਆਗੂਆਂ ਵਾਂਗੂ ਬੋਲਦੀਆਂ ਨੇ। ਜੇਲ੍ਹਾਂ ਦੇ ਵਿੱਚ ਜਾਣ ਦਾ ਵੀ ਸਾਡੀਆਂ ਕਾਫੀ ਔਰਤਾਂ ਨੇ ਜਿਹੜੀਆਂ 2-2 ਵਾਰੀ ਵੀ ਜੇਲ੍ਹ ਜਾ ਕੇ ਆਈਆਂ ਨੇ ਤੇ ਅਸੀਂ ਖੁਦ ਵੀ ਜੇਲ੍ਹ ਜਾ ਕੇ ਆਏ ਹਾਂ। ਸਾਡੇ ਕਿਸਾਨ ਔਰਤਾਂ ਨੇ, ਉਹਨਾਂ ਤੇ ਪਰਚੇ ਵੀ ਦਰਜ ਹੋਏ, 307 ਦੇ ਕੇਸ ਪਏ ਹੋਏ, ਤਰੀਕਾਂ ਤੇ ਜਾਂਦੀਆਂ। ਸਾਡਾ ਬਕਾਇਦਾ ਢਾਂਚਾ ਤੇ ਅਸੀਂ ਉਸ ਢਾਂਚੇ ਨੂੰ ਬਰਾਬਰ ਲਿਆਉਣ ਵਾਸਤੇ ਵਿਸ਼ੇਸ਼ ਕੋਸ਼ਿਸ਼ਾਂ ਕਰਦੇ ਹਾਂ, ਚੇਤਨ ਕੋਸ਼ਿਸ਼ਾਂ ਕਰਦੇ ਹਾਂ। ਉਹਨਾਂ ਸਦਕਾ ਹੀ ਆਹ ਜਿਹੜਾ ਜਥੇਬੰਦੀ ਉਗਰਾਹਾਂ ਦੇ ਵਿੱਚ ਔਰਤਾਂ ਦੀ ਸ਼ਮੂਲੀਅਤ ਹੈ ਇਹ ਪੂਰੀ ਜਥੇਬੰਦਕ ਤਰੀਕੇ ਦੇ ਨਾਲ ਹੈ, ਪੂਰੀ ਸੋਝੀ ਦੇ ਨਾਲ ਹੈ ਤੇ ਜਾਬਤੇ ਦੇ ਨਾਲ। ਜਥੇਬੰਦੀ ਦੇ ਵਿੱਚ ਜਿਹੜੇ ਸਾਡੇ ਆਗੂ ਹੈ, ਵਰਕਰ ਹੈ, ਸੂਬਾ ਕਮੇਟੀ ਤਾਂ ਸਤਿਕਾਰ ਦਿੰਦੀ ਹੈ। ਇਸ ਗੱਲ ਲਈ ਤਾਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਰੀਨੀ ਵੀ ਆ ਤੇ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੀਆਂ ਅੱਧ ਦੀ ਤਾਕਤ ਹੈ, ਦਬਿਆ ਹੋਇਆ ਹਿੱਸਾ ਹੈ, ਉਹਨੂੰ ਬਰਾਬਰ ਲਿਆਉਣਾ ਤੇ ਮੂਹਰੇ ਥਾਂ ਦੇਣੀ। ਉਹਦੇ ਵਿੱਚ ਸਾਨੂੰ ਮੂਹਰੇ ਥਾਂ ਦਿੱਤੀ ਹੋਈ ਹੈ, ਸਤਿਕਾਰ ਹੈ। ਅਸੀਂ ਇਸ ਇਕੱਠ ਦੇ ਵਿੱਚ ਦੇਖਿਆ ਕਿ ਜਿਹੜੇ ਕਿਸਾਨ ਗਾਲਾਂ ਕੱਢਦੇ ਹੁੰਦੇ ਸੀਗੇ, ਜਦੋਂ ਅਸੀਂ ਔਰਤਾਂ ਇਕੱਠਾਂ ਦੇ ਵਿੱਚ ਆਈਆਂ, ਮਰਦਾਂ ਨੇ ਗਾਲਾਂ ਵੀ ਛੱਡੀਆਂ ਨੇ, ਉਹ ਗਾਲਾਂ ਨਹੀਂ ਕੱਢਦੇ। ਜੇ ਅਸੀਂ ਕਿਤੇ ਨੇਰੇ ਸਵੇਰੇ ਬਾਹਰ ਅੰਦਰ ਜਾਂਦੇ ਤਾਂ ਸਾਡੀ ਸਿਕਿਉਰਿਟੀ ਦਾ ਖਿਆਲ ਰੱਖਿਆ ਜਾਂਦਾ, ਸਾਡੀ ਪੂਰੀ ਉਹਨਾਂ ਨੂੰ ਫਿਕਰਮੰਦੀ ਹੈ ਕਿ ਕਿਸੇ ਕਿਸਮ ਦੀ ਕੋਈ ਘਟਨਾ ਨਾ ਵਾਪਰੇ, ਕਿ ਸਿਕਿਉਰਿਟੀ ਦੇਣੀ ਹੋਰ ਕਰਨਾ, ਕਿ ਇਸ ਪੱਖੋਂ ਕਿ ਜਥੇਬੰਦੀ ਦੇ ਵਿੱਚ ਜ਼ਬਤਬੱਧ ਢੰਗ ਦੇ ਨਾਲ ਔਰਤਾਂ ਨੂੰ ਲੈ ਕੇ ਆਉਣਾ, ਉਹਨਾਂ ਦੇ ਸਤਿਕਾਰ ਦਾ, ਵਹੀਕਲਾਂ ਦਾ ਪੂਰਾ ਖਿਆਲ ਰੱਖਣਾ, ਇਹ ਜਿੰਨੀ ਕਿ ਹੈ ਹੋ ਰਿਹਾ।
ਤੇ ਇਸੇ ਉਤਸ਼ਾਹ ਦੇ ਵਿੱਚੋਂ ਹੀ ਔਰਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੀਆਂ। ਆ ਜਿਹੜਾ ਖੇਤੀ ਕਾਨੂੰਨਾਂ ਦੇ ਮਸਲੇ ਤੇ ਸਾਡੀ ਜਾਨੀ ਕਿ ਗਿਣਤੀ ਜਿਹੜੇ ਪਿੰਡਾਂ ਦੇ ਵਿੱਚ ਮੋਰਚੇ ਲਾਏ ਆ 26,000 ਆਈ ਹੈ। ਜਿਹੜੇ ਜਾਨੀ ਕਿ ਜਾਮ ਕੀਤੇ ਉਹਨਾਂ ਦੇ ਵਿੱਚ ਗਿਣਤੀ ਆਈ ਹੈ। ਜਿਹੜਾ 5 ਨੂੰ ਜਾਮ ਹੋਇਆ ਭਾਰਤ ਬੰਦ ਚੱਕਾ ਜਾਮ ਕੀਤਾ ਉਹਦੇ ਵਿੱਚ 30,000 ਤੋਂ ਉੱਪਰ ਕਿਸਾਨ ਔਰਤਾਂ ਸ਼ਾਮਲ ਹੋਈਆਂ ਨੇ ਤੇ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਘਰਾਂ ਦੇ ਵਿੱਚ ਦਵਾਈਆਂ ਹੋਈਆਂ ਸੀ, ਨਹੀਂ ਬਾਹਰ ਨਿਕਲਣ ਦਿੱਤਾ ਸੀ, ਅੱਜ ਉਹ ਬੁਲਾਰੇ ਬਣੀਆਂ ਹੋਈਆਂ। ਨੌਜਵਾਨ ਔਰਤਾਂ ਪਿੰਡਾਂ ਦੇ ਵਿੱਚ ਜਾ ਕੇ ਕਮੇਟੀਆਂ ਬਣਾਉਂਦੀਆਂ ਨੇ, ਨੌਜਵਾਨ ਔਰਤ ਕੁੜੀਆਂ ਟੀਮਾਂ ਬਣਾ ਕੇ ਪਿੰਡਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਪੱਖੋਂ ਸਾਡਾ ਕੰਮ ਬਹੁਤ ਤਸੱਲੀ ਬਖਸ਼ ਹੈ, ਅਸੀਂ ਇਹਨੂੰ ਹੋਰ ਵਧਾ ਰਹੇ ਹਾਂ। ਠੀਕ ਆ, ਹੋਰ ਜਥੇਬੰਦੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਹਨਾਂ ਦੇ ਵਿੱਚ ਵੀ ਔਰਤਾਂ ਆਉਂਦੀਆਂ, ਚਾਹੇ ਡਕੌਂਦੇ ਵਾਲੇ ਉਹਨਾਂ 'ਚ ਵੀ, ਪਰ ਇੱਧਰ ਪੂਰਾ ਜੱਤਬੰਦ ਢੰਗ ਨਾਲ ਔਰਤਾਂ ਨੂੰ ਅਸੀਂ ਲਿਆ ਰਹੇ ਹਾਂ ਤੇ ਉਹਨਾਂ ਨੂੰ ਥਾਂ ਦੇ ਰਹੇ ਹਾਂ। ਭੈਣ ਜੀ ਬਿੰਦੂ ਹੋਰਾਂ ਨੇ ਔਰ ਪ੍ਰਧਾਨ ਜੀ ਹੋਰਾਂ ਨੇ ਬੜੀ ਤੱਥ ਭਰਪੂਰ ਗੱਲ ਜਿਹੜੀ ਆ ਉਹ ਤੱਥਾਂ ਦੇ ਨਾਲ ਕਰੀ। ਜਦੋਂ ਅਸੀਂ ਇਹ ਸਵਾਲ ਇਹਨਾਂ ਕੋਲ ਚੁੱਕੇ ਤਾਂ ਇਹਨਾਂ ਨੇ ਆਪਣੇ ਰਜਿਸਟਰ ਕੱਢ ਕੇ ਤੱਥਾਂ ਨਾਲ ਸਾਡੇ ਸਵਾਲਾਂ ਦੇ ਜਵਾਬ ਦਿੱਤੇ ਤੇ ਸਾਬਤ ਕੀਤਾ ਕਿ ਤੁੱਕਾ ਤੱਕਾ ਕੋਈ ਨਹੀਂ, ਨਾ ਫੰਡ ਦਾ ਨਾ ਇਕੱਠ ਦਾ, ਰੋਜ਼ ਦੀ ਹਾਜ਼ਰੀ ਲੱਗਦੀ ਆ, ਰੋਜ਼ ਦਾ ਰਿਕਾਰਡ ਰੱਖਿਆ ਜਾਂਦਾ। ਅਸੀਂ ਚਾਹਾਂਗੇ ਕਿ ਬਾਕੀ ਜਥੇਬੰਦੀਆਂ ਵੀ ਐਦਾਂ ਹੀ ਆਪਣੇ ਅੰਦਰ ਜਿਹੜਾ ਇਸ ਚੀਜ਼ ਦਾ ਰਿਕਾਰਡ ਔਰ ਅਨੁਸ਼ਾਸਨ ਜਿਹੜਾ ਉਹ ਮੇਨਟੇਨ ਕਰਨ। ਲਾਈਵ ਸੱਚ ਟੀਵੀ ਤੋਂ ਬਖਸ਼ੀਸ਼ ਆਜ਼ਾਦ, ਕੈਮਰਾਮੈਨ ਗੁਰਪ੍ਰੀਤ ਮਾੜੀ ਦੇ ਨਾਲ। ਬਹੁਤ